فاتحہ. بسم اللہ الرحمن الرحیم. الحمدللہ رب العالمین الرحمن الرحیم مالک یوم الدین ایاک نعبد و ایاک نستعین اہدنا صراط المستقیم صراط الذین انعمت علیہم غیر المغضوب علیہم ولا الضالین. الحمدللہ رب العالمین. بسم اللہ الرحمن الرحیم. قل هو الله احد الله الصمد لم یلد ولم یولد ولم یکن له کفوا احد. کذلک اللہ ربی. اللهم صل علی محمد و آل محمد. پاک زہرا دی عظمت تے بلند آواز نال صلوات پڑھو. دعا ہے کریم اللہ جتنے مومنین و مومنات سنی شیعہ اس جاتے ٹورائے رحمان اللہ انہاں دا ٹورائے اپنی بارگاہ چ قبول تے منظور عطا فرما. کریم اللہ جتنے بیمار ہے بیمار کربلا دے واسطے شفائی کلی عطا فرما. کریم اللہ بانیان دے رزق چ اضافہ فرما. آخری دعاواں دی حکایت دعا بارے اللہ ساڑھے بارویں آقا دا جلد ظہور عطا فرما. ایک سلوات پڑھو محمد والے محمد ذات. نعرہ تکبیر نعرہ رسالت نعرہ حیدری آخری حلالی تک بلند آواز نال نعرہ حیدری. پاک زہرا دے قاتلاں تے لعنت. شہدائے کربلا دے قاتلاں تے لعنت. شہدائے ضلع مستونگ زائرین دے قاتلاں تے لعنت. ایک سلوات پڑھو محمد و آل محمد ذات. سلام علی الحسن المسموم
جانج قدام قدام تے بہ بہ ونج تے گھبرا گئے کل سادات ایک موڑی تے ہائے او زینب کو ڈھل اٹھ پر دی نقصان ہوئے ایک دعا منگو دعا صاحب دے رنگ چ ہے آمین ضرور آخیے رحمان رحیم اللہ تینو حسین دے آخری ساہ دا واسطہ ایک دفعہ ساڈا بارواں امام بھیج اور جتنے جنازے رلدے ودے اپنے وطنہ تے لے جاوے علی دیاں دھیاں دا وطن آباد فرماوے علی اکبر بادشاہ دا سیرا سلامت فرماوے رو نہ لیو جتنے سنی شیعہ بزرگ جوان آئے ہو مینو اللہ دے پورے جہان وچ کوئی ایک بہن بھی کھاؤ جیڑی نو بھرا بھی مرائی کھالی ہوئے بھلو بھی علی دیاں دیاں راضی ہوئے ہاتھ چ رسیاں بھی پائی کھلی ہوئے پانچ بھرا سجے چار کھبے کٹھے پہ ہوئے کٹھے بھراواں دی لاشاں دے آدھے چ کھڑ کے بھرا دے قاتل کو پوچھ دیتی ہوئے تو آکھے تا میں ایک وین کر لواں بھلو بھی علی دیاں دیاں راضی روندا جند کائی نقصان ہوئے رومن علیو لئے قرآن میرے ساتھ رکھو مسلمانا اتنا علی دے پتران نہیں ماریا جتنا علی دیاں دھیاں نو مارے اے اتنا علی دیاں دھیاں نو مارے اے نا کوئی شام دے راچ رول کے مر گئی کوئی کیڑی جات رول کے مر گئی رومن علیو دا محرم دا دین چڑھیا علی اکبر دے جانجیاں ٹھکنا شروع کیتا تے علی اکبر دے کمیاں ادب نہ پڑھن دا دیاں علی اکبر دے کمیاں علی اکبر نو آ کے کھارے لہایا کھارے لہاون تو بعد علی اکبر دے کمیاں علی اکبر دیاں پھوپیاں تے ماواں دتیاں نے مبارکاں بیبیاں مبارکاں دے بدلے پرانے زیور لہا کے علی اکبر دے کمیاں نو دے چھوڑے نویں زیور پا کے اکبر دی لاج دیا کے دن اکبر اٹھی جاگ خوبیاں نو سونے نو پہ لگ دے بھلا وی علی دیاں دھیاں راضی روندا جیندا کائی نقصان ہووے رون نہ لیو پونے دو سال دے بعد میری سین عالیہ امن دیا قیدا نبھا کے نانے دی نگری چ آ گئی ہے پندرہ قدم نانے دے روزے تو دور کھڑ گئی ہے زخمی ہاتھ متھے تے رکھ کے دی سجاد اللہ دے نام تے ڈسا اے کیڑی جائے تے سیو ساجدین دی رات ودی ہے سیو رو کے دی نما اتنی غریب ہو گئی ہے نانے محمد روزہ نظر نو آیا تے بی بی رو پیا دی سجاد جے تو سچ پوچھ دیے نا سچ پوچھ دیے تیرے بابے دے قاتلا اتنا جگایا اتنا جگایا میری اکھاں دی نظر مک گئی ہے
ਭਲਾ ਵੀ ਅੜੀ ਦੀਆਂ ਧੀਆਂ ਰਾਜ਼ੀਓ ਨੇ, ਰੋਂਦੋ ਜਿਹਦਾ ਕਾਈ ਨੁਕਸਾਨ ਹੋਵੇ। ਰੋਵਣ ਵਾਲਿਓ ਵੱਧ ਮੇਰੀ ਸੈਨ, ਸਾਲ ਦੇ ਬਾਅਦ ਨਾਨੇ ਮੁਹੰਮਦ ਦੇ ਰੋਜ਼ੇ 'ਤੇ ਆਈ, ਨਾਨੇ ਦੀ ਕਬਰ ਦੇ ਪੈਰਾਂ ਵਾਲੇ ਪਾਸੇ ਰੋ ਕੇ ਆਦੀ, ਨਾਨਾ ਨਾਨਾ ਤੇਰੀ ਉਮਤ ਸਾਨੂੰ ਬਹੁਤ ਸਤਾਇਆ, ਨਾਨਾ ਜੱਡਾਂ ਦਾ ਇਹਨਾਂ ਮੁਸਲਮਾਨਾਂ ਮੇਰੇ ਭਰਾ ਹੁਸੈਨ ਨੂੰ ਮਾਰੇ ਆ ਇਹਨਾਂ, ਨਾਨਾ ਮੇਰਾ ਮਦੀਨੇ ਰਾਵਾਂ ਨੂੰ ਦਿਲ ਨਹੀਂ ਕਰਿੰਦਾ, ਨਾਨਾ ਮੈਂ ਸ਼ਾਮ ਪਈ ਵਹਿੰਦੀ ਹਾਂ। ਮੇਰੀ ਜ਼ਿੰਦਗੀ ਦੇ ਦੋ ਮਕਸਦ, ਇੱਕ ਤਾਂ ਮੇਰਾ ਸ਼ਾਮ ਫਾਤਿਹਾ ਸ਼ਹਿਰ ਏ, ਦੋਵਾਂ ਮੇਰੀ ਧੀ ਸਕੀਨਾ ਰਹਿ ਗਈ ਏ। ਭਲਾ ਵੀ ਅਲੀ ਦੀਆਂ ਧੀਆਂ ਰਾਜ, ਰੋਂਦੋ ਜਿਹਦਾ ਕਾਈ ਨੁਕਸਾਨ ਹੋਵੇ। ਰੋਵਣ ਵਾਲਿਓ ਬੀਬੀ ਰੋਕ ਬੀਆ ਦੀ ਸਜਾਦ ਮੇਰੇ ਕਰੀਬ ਆ, ਜਿਹੜੇ ਵੇਲੇ ਕਰੀਬ ਦਾ ਨਾਂ ਆਇਆ ਮੇਰੇ ਇਮਾਮ ਦੀ ਰੱਤ ਵੱਧੀ, ਤੇ ਰੋਂਦੇ ਰੋਂਦੇ ਮਾਂ ਦੇ ਕਰੀਬ ਆਏ, ਰੋ ਕੇ ਆਦਾ ਅੰਮਾ ਜੀ ਅੰਮਾ, ਤੇ ਬੀਬੀ ਰੋਕ ਪਿਆ ਦੀ ਸਜਾਦ ਮਿੰਨਤ ਲਾ ਮੇਰੇ ਨਾਲ ਸ਼ਾਮ ਵੰਜ। ਜਵਾਨੋ ਸ਼ਾਮ ਦਾ ਜ਼ਿਕਰ ਹੋਇਆ ਜਿਵੇਂ ਜੋ ਫਿਜ਼ਾ ਚੰਦ ਕਦਮਾਂ ਤੇ ਬੈਠੀ ਆਈ, ਬਿਮਾਰ ਰਹੀ ਟੁਰ ਨਾ ਸੰਗਦੀ, ਦੀਵਾਰਾਂ ਦੇ ਆਸਰੇ ਲੈਂਦੀ ਲੈਂਦੀ ਸਈਓ ਸਾਜਦ ਦੀਨ ਦੇ ਕਰੀਬ ਆਈ, ਮੋਢੇ ਤੇ ਹੱਥ ਰੱਖੀ ਆਦੀ ਸਜਾਦ ਅੱਲਾ ਦੇ ਨਾਂ ਤੇ ਡਸਾ, ਕਿਸੇ ਸ਼ਾਮ ਦਾ ਮੈਂ ਨਾਮ ਸੁਣਿਆ ਏ, ਅੱਲਾ ਦੇ ਨਾਂ ਤੇ ਡਸਾ ਕੋਈ ਨਵੀਂ ਸ਼ਾਮ ਆ ਗਈ ਏ। ਤੇ ਸਈਓ ਸਾਜਦ ਰੋ ਕੇ ਆਦੇ ਅਮਨ ਨਹੀਂ, ਉਹ ਸ਼ਾਮ ਹੈ ਜਿੱਥੇ ਨਿਰਵਾਰ ਡੇ ਕੇ ਆਈ ਏ। ਭਲਾ ਵੀ ਅਲੀ ਦੀਆਂ ਧੀਆਂ ਰਵੇ, ਬਾਬਾ ਜੀ ਤੇਰੀਆਂ ਜਾਈਆਂ ਦੇ ਕੱਜ ਹੋਣੇ, ਰੋਵਣ ਵਾਲੇ ਉਹ ਨਿਰਵਾਰ ਡੇਗ ਕੇ ਆਈ ਹੈ, ਉਹ ਸ਼ਾਮ ਹੈ। ਰੋਵਣ ਵਾਲੇ ਉਹ ਫਿਜ਼ਾ ਤਿਆਰ, ਆਲੀਆ ਹੁਸੈਨ ਵੀ ਤਿਆਰ, ਸਈਓ ਸਾਜਦੀਨ ਵੀ ਤਿਆਰ, ਕਾਫਲਾ ਤਿਆਰ ਕਰਕੇ ਸ਼ਾਮ ਦੇ ਜੰਗਲ 'ਚ ਆਇਆ, ਅਤੇ ਆਲੀਆ ਹੁਸੈਨ ਦੇ ਵਹਿਣ ਵੱਧੇ ਰੋ ਕੇ ਆਦੀ, ਅੰਮਾ ਫਿਜ਼ਾ ਵੰਜ ਉਹ ਦਰਖਤ ਡੇਗ ਜਿਸ ਦਰਖਤ ਨਾਲ ਮੇਰੇ ਭਰਾ ਹੁਸੈਨ ਦੀ ਮੁਸਲਮਾਨਾ ਸਾਂਗ ਲਟਕਾਈ ਆ। ਰੋਵਣ ਵਾਲੇ ਉਹ ਫਿਜ਼ਾ ਰੋਂਦੇ ਰੋਂਦੇ ਟੁਰ ਪਏ, ਜਿਹੜੇ ਵੇਲੇ ਦਰਖਤ ਦੇ ਕਰੀਬ ਆਈ ਤੇ ਦਰਖਤ ਮੋਜ਼ਾ ਡਿੱਠਾ, ਦਰਖਤ ਦੇ ਪੱਤਿਆਂ ਚੋਂ ਖੂਨ ਦੇ ਕਤਰੇ ਜ਼ਮੀਨ ਤੇ ਡਹਾਂਡੇ। ਰੋਵਣ ਵਾਲੇ ਫਿਜ਼ਾ ਉਬਾਲੇ ਕਦਮ ਚਾ ਕੇ ਆਲੀਆ ਹੁਸੈਨ ਕੋਲ ਆਈ, ਰੋਕ ਪਿਆ ਦੀ ਆਲੀਆ ਵੇਖ ਭਰਾ ਦਾ ਮੋਜ਼ਾ ਡਿਖਾਵਾ। ਰੋਵਣ ਵਾਲੇ ਉਹ ਜਨਾਬੇ ਫਿਜ਼ਾ ਆਲੀਆ ਹੁਸੈਨ ਦੌੜ ਪਿਆ ਦਰਖਤ ਦੇ ਕਰੀਬ ਆਏ, ਤੇ ਆਲੀਆ ਹੁਸੈਨ ਭਰਾ ਦੇ ਖੂਨ ਦੀ ਕਸ਼ਿਸ਼ ਮਹਿਸੂਸ ਕੀਤੀ। ਬੀਬੀ ਨੇ ਦਰਖਤ ਇੰਜ ਹਾਨ ਨਾ ਲਾਇਆ, ਪਹਿਲਾਂ ਵੈਣ ਕਰ ਪਿਆ ਦੀ ਹੁਸੈਨ ਭਰਾ ਮੈਂ ਥੱਕ ਗਈ ਹਾਂ। ਰੋਵਣ ਵਾਲਿਓ ਅਜਾ ਰਾਜ ਰੋਨੀ, ਕਹਿ ਜ਼ਾਲਮ ਆ ਕੇ ਅਕਬਰ ਦੇ ਮਕਾਨ ਦਿੱਤੀ ਏ, ਮਕਾਨ ਉੱਥਾਂ ਮਿਲੀ ਏ ਜਿੱਥੇ ਉਨਵੀ ਰਮਜ਼ਾਨ ਬਾਬੇ ਅਲੀ ਨੂੰ ਜ਼ਲਬ ਲੱਗੀ ਆਈ। ਆਲੀਆ ਹੁਸੈਨ ਖੜ ਵੀ ਨੇ ਸੰਗੇ ਮਿੱਟੀ ਤੇ ਜਾਣ ਪਏ, ਬੀਬੀ ਰੋਕ ਪਿਆ ਦੀ ਸਜਾਦ ਮੇਰੇ ਕਰੀਬ ਆ, ਮੇਰੀਆਂ ਅੱਖਾਂ ਤੋਂ ਰੱਤ ਸਾਫ ਕਰ, ਮੈਂ ਵੇਖਾਂ ਤੇ ਸਹੀ ਗਰੀਬ ਕਿਵੇਂ ਆਉਂਦੇ। ਰੋਵਣ ਵਾਲਿਓ ਸਈਓ ਸਾਜਦੀਨ ਦੀ ਰਾਤ ਵੱਧਦੀ ਆਉਂਦੀ, ਕਦਮ ਵੱਧਦੇ ਆਉਂਦੇ। ਸਈਓ ਸਾਜਦੀਨ ਨੇ ਕੰਮ ਕਿਹੜਾ ਕੀਤਾ, ਮਾਂ ਦਾ ਸਰ ਛਾ ਕੇ ਝੋਲੀ 'ਚ ਰੱਖਿਆ। ਸਈ ਰੋ ਕੇ ਆਦਾ ਅੰਮਾ ਕਰਬਲਾ ਬਾਬਾ ਹੁਸੈਨ ਕੁੱਠਾ, ਤੁਸਾਂ ਵੈਣ ਕੀਤਾ ਮੈਂ ਵੈਣ ਕੋਈ ਨਾ ਕੀਤਾ। ਬੀਬੀ ਰੋਕ ਪਿਆ ਦੀ ਸਜਾਦ ਤੂੰ ਵੀ ਵੈਣ ਕਰੇ ਆ। ਸਈਆ ਦਾਦਾ ਨਹੀਂ ਅੰਮਾ ਵੈਣ ਕਰੇਂਦਾ ਜ਼ਰੂਰ ਹਾਂ, ਲੇਕਿਨ ਅੰਮਾ ਜਿਹੜਾ ਕਰਬਲਾ ਮੇਰਾ ਭਰਾ ਅਕਬਰ ਜ਼ੀਨ ਤੋਂ ਲੱਥਾ, ਤੁਸਾਂ ਵੈਣ ਕੀਤਾ ਅੰਮਾ ਮੈਂ ਵੈਣ ਨਾ ਕੀਤਾ। ਅੰਮਾ ਮੇਰਾ ਭਰਾ ਕਾਸਮ ਜ਼ੀਨ ਤੋਂ ਲੱਥਾ, ਮੈਂ ਵੈਣ ਨਾ ਕੀਤਾ। ਅੰਮਾ ਅੱਜ ਦਿਲ ਚਾਹੁੰਦਾ ਏ ਸ਼ਾਮ ਦੇ ਜੰਗਲ 'ਚ ਵੈਣ ਕਰਾਂ। ਬੀਬੀ ਰੋਕ ਪਿਆ ਦੀ ਸਜਾਦ ਹਾਂ ਕਰ ਵੈਣ ਮੈਂ ਸੁਣਾ। ਰੋਵਣ ਵਾਲਿਓ ਸਈਓ ਸਾਜਦੀਨ ਸ਼ਾਮ ਵਾਲੇ ਪਾਸੇ ਮੂੰਹ ਕਰ ਗਿਆ, ਤਾਂ ਸ਼ਾਮ ਵਾਲਿਓ ਅੱਜ ਮੇਰੀ ਮਾਂ ਨਹੀਂ ਅੱਜ ਮੇਰਾ ਬਾਬਾ ਮਾਰਿਆ ਗਿਆ ਏ। ਭਲਾ ਵੀ ਅਲੀ ਦੀਆਂ ਧੀਆਂ ਰਾਜ਼ੀ, ਰੋਂਦੋ ਜਿਹਦਾ ਕਈ ਨੁਕਸਾਨ ਹੋਵੇ। ਰੋਵਣ ਵਾਲਿਓ ਸਈਓ ਸਾਜਦੀਨ ਮਾਂ ਦੀ ਅੱਖਾਂ ਤੋਂ ਰੱਤ ਸਾਫ ਕੀਤੀ। ਬੀਬੀ ਰੋਕ ਪਈਆ ਦੀ ਸਜਾਦ ਹੁਣ ਝਲ ਝਲ ਰੋਵੇ, ਤਸਲੀਆਂ ਦੇਵਾਂ ਨਾਲੀ ਤੁਰੀ ਵਹਿੰਦੀ ਏ। ਅਜ਼ਾਦਾਰੋ ਉਹਨੂੰ ਆਲੀਆ ਦਾ ਰੂਹ ਪਰਵਾਜ਼ ਹੋਇਆ, ਨੂਰੀ ਪਰਦਾ ਲੱਗ ਗਿਆ, ਕੁਰਾਨ ਦੀ ਆਇਤਾਂ ਕੋਈ ਗੁਸਲ ਦੀ ਲੋੜ ਨਹੀਂ ਹੁੰਦੀ। ਚਲੋ ਤੁਹਾਡੀ ਔਰ ਮੇਰੀ ਹਦਾਇਤ ਵਾਸਤੇ ਤੇ ਕੌਸਰ ਨੂੰ ਜ਼ੀਨਤ ਬਖਸ਼ਣ ਵਾਸਤੇ, ਕੌਸਰ 'ਚ ਪਾਣੀ ਆਇਆ, ਅਜਾ ਗੁਸਲ ਮੁਕੰਮਲ ਹੀ ਹੋਇਆ, ਤੇ ਫਿਜ਼ਾ ਦੇ ਵਹਿਣ ਵਧੇ, ਫਿਜ਼ਾ ਦੇ ਵਹਿਣ ਵਧਣ ਤੇ ਸਈਓ ਸਾਜਦੀਨ ਦੀ ਰੱਤ ਵਧੀ। ਸਈਓ ਰੋ ਕੇ ਆਦਮਾ ਪਾਣੀ ਕੋਈ ਨਹੀਂ ਤਾਂ ਹੋਰ ਮੰਗਵਾਵਾਂ।
ਬੀਬੀਆਂ ਦੀ ਸਜਾਦ ਪਾਣੀ ਹੈ, ਮਾਂ ਦੀ ਕਾਈ ਹੋਰ ਮਜਬੂਰੀ ਬਣ ਗਈ। ਸਯਾਦਾ ਦੇ ਅੱਲਾ ਮੈਂ ਗਰੇਬਾ ਭਲਾ ਵੀ ਸਯਾਦਾ ਦੇ ਅੰਮਾ ਸ਼ਾਮ ਦੇ ਮੁਲਕ ਚ ਮੇਰੇ ਜ਼ੈਨਬ ਜੀ ਮਾਂ ਮਰ ਗਈ ਏ। ਸਯਾਦਾ ਦੇ ਅੰਮਾ ਮਜਬੂਰੇ ਬਣ ਗਏ, ਰੋਵਾਂ ਨਾਲੇ ਰੁਨੇ ਫਿਜ਼ਾ ਰੋ ਗਿਆ ਦੀਆਂ ਹੈ ਸਜਾਦ ਅੱਲਾ ਦੇ ਨਾਂ ਤੇ ਡਸਿਆ ਮਈਆ ਦੀ ਕਈ ਜਾ ਖੁਸ਼ ਗ੍ਰਹਿ ਵੰਝੇ ਹੁਸਲ ਮਿਲ ਵੈਂਦੇ ਸਯੋ ਸਾਜਦੀਨ ਦੀ ਰਾਤ ਵਧੀਏ ਸਯੋ ਰੋ ਗਿਆ ਦੇ ਨਹੀਂ ਅੰਮਾ ਪਾਣੀ ਜ਼ਰੂਰ ਪਾਉਣਾ ਪਾਉਂਦੇ ਆਦੀਏ ਸਜਾਦ ਵਾਦ ਅੱਲਾ ਦੇ ਨਾਂ ਤੜਾ ਸਾ ਜੜਾ ਮੈਂ ਪਾਣੀ ਭਰਨੀਆਂ ਤੇ ਕੰਮਾਂ ਨਿਵਾ ਕੇ ਟੁਰ ਪਾਉਣੀਆਂ ਆਦੀਏ ਸਜਾ ਜੜੇ ਵੇਲੇ ਮੈਂ ਜ਼ੈਨਬ ਦੇ ਮੂੰਹ ਤੇ ਪਾਣੀ ਪਾਵਾਂ ਦਰਾ ਦਾ ਗ੍ਰਹਿਣੀਆਂ ਥਲੋਂ ਪੁੱਤਰਾ ਮੋਈ ਦਾ ਮਈਆ ਦਾ ਹਲ ਵੈਂਦੇ ਹੋਲੇ ਹੋਲੇ ਆਵਾਜ਼ ਆਉਂਦੇ ਅੰਮਾ ਮੇਰੇ ਮੂੰਹ ਤੇ ਨਾ ਪਾਵੇ ਮੈਂ ਤਸੇ ਦੀ ਭੈਣਾ ਵੀ ਅਲੀ ਦੀਆਂ ਧੀਆਂ ਰਾਜ਼ੀਆਂ ਹੱਗਲ ਮਾਰ ਗਿਆ ਦੀ ਅੰਮਾ ਮੇਰਾ ਮੂੰਹ ਨਾ ਪਾਵੇ ਮੈਂ ਤਸੇ ਦੀ ਭੈਣਾ ਆਦੀ ਅੰਮਾ ਮੈਂ 70 ਕਦਮ ਵੇਦੀ ਰਹੀ ਆ ਮੇਰੇ ਭਰਾ ਹੁਸੈਨ ਦੇ ਗੱਲ ਚ ਜ਼ਰਬਾ ਚਲਦੀ ਆਇਆ ਆਦੀ ਅੰਮਾ ਜਾ ਮੇਰੇ ਭਰਾ ਹੁਸੈਨ ਦੀਆਂ ਰੰਗਾਂ ਦੀ ਰਾਤ ਬੰਦ ਨਹੀਂ ਹੋਈ ਆ ਖੰਜਰ ਤਲਾ ਮੂੰਹ ਫੇਰ ਗਿਆ ਦਸੈ ਨਾ ਭੈਣ ਘੋਟ ਪਾਣੀ ਆਵਾਜ਼ ਯਤਰੇ ਖਾ ਗਈ ਏ ਭਲਾ ਵੀ ਤੇਰੀਆਂ ਜਾਈਆਂ ਦੇ ਪਰਦੇ ਸਲਾਮਤ ਹੋਵੇ ਅਲੀ ਦੀਆਂ ਧੀਆਂ ਰਾਜ਼ੀਓ ਨੇ ਰੋਂਦੋ ਜਿੰਦਾ ਕਈ ਨੁਕਸਾਨ ਹੋਵੇ ਆ ਰੋਵਾ ਨਾਲੇ ਔਖਤ ਸੁਖ ਗੁਸਲ ਮਿਲਿਆ ਗੁਸਲ ਦੇ ਬਾਅਦ ਕਫਨ ਦੀਵਾਰੀ ਇਹ ਗੱਲ ਕੌਮ ਦੇ ਬੁਜ਼ੁਰਗਾਂ ਨਾਲ ਇੱਕ ਜਵਾਨਾਂ ਨਾਲ ਕਰਕੇ ਮਿੰਬਰ ਪਿਆ ਛੁੜੇ ਨਾ ਪਹਿਲੀ ਗੱਲ ਕੌਮ ਦੇ ਬਜ਼ੁਰਗਾਂ ਨਾਲ ਮੈਨੂੰ ਅੱਲਾ ਦੇ ਨਾਂ ਦੜਾ ਸੌ ਧੀ ਅਮੀਰ ਦੀ ਹੋਵੇ ਭਾਵੇਂ ਗਰੀਬ ਦੀ ਅੱਲਾ ਦੇ ਨਾਂ ਦੜਾ ਸੌ ਧੀਆਂ ਨੂੰ ਕਫਨ ਕੌਣ ਪਵੇ ਦੇਣ ਬੋਲੋ ਯਾਰ ਰੋਵੋ ਨਾ ਰੋਵੋ ਤੁਹਾਡੀ ਮਰਜ਼ੀ ਗੱਲ ਦਾ ਜਵਾਬ ਤਾਂ ਦਿਓ ਭਲੋ ਵੀ ਧੀਆਂ ਨੂੰ ਪੱਕੇ ਫੁਨ ਪੇਕੇ ਪਵੇ ਦੇਣ ਅਗਰ ਥੱਕ ਨਾ ਬੋਲਾ ਨਾ ਕਰੇ ਕਿ ਨਾ ਚੌਂ ਫਿਰਾਵਾਂ ਦੇ ਵੱਡੇ ਭੈਣ ਮਰ ਜਾਵੇ ਜੜਾ ਗੁਸਲ ਮਿਲਦਾ ਰਵੇ ਫਿਰਾ ਵੇੜੇ ਚ ਕਫਨ ਚਾ ਕੇ ਟੁਰਦੇ ਵੀਰਾਂਦੇ ਤਰੋਂਦੇ ਵੀਰਾਂਦੇ ਹਨ ਜੜਾ ਕਫਨ ਦੀਵਾਰੀ ਆ ਸੀ ਨਿਕਾ ਫਿਰਾ ਚ ਮੈਂ ਡੇ ਸਾਮਿਨੋ ਝੋਲੀਆ ਚ ਖੜੇ ਨੀ ਰਹੀਏ ਵੱਡਾ ਫਿਰਾ ਸੀ ਮੈਂ ਡਸਾ ਮੈਨੂੰ ਵੇੜੇ ਚ ਟੁਰਨ ਸਖੇਂਦੀ ਰਹੀਏ ਲਇਓ ਕੁਰਾਨ ਮੇਰੇ ਸਾਥ ਰੱਖੋ ਫਿਜ਼ਾ ਪੰਜ ਵਾਰੀ ਆਖਿਆ ਕਫਨ ਡੇ ਮੈਂ ਕਫਨ ਪਵਾਵਾ ਰੋਵਾ ਨਾ ਲਿਓ ਫਿਜ਼ਾ ਕਫਨ ਮੰਗਦੀ ਆ ਬਿਮਾਰ ਮਿੱਟੀ ਤੇ ਝਾੜਾ ਪਾਉਂਦਾ ਹੱਕਲ ਮਾਰ ਗਿਆ ਦਈ ਯਾਰ ਮਾ ਅਲੀ ਦੀਆਂ ਧੀਆਂ ਰਾਜ਼ੀ ਰੋਂਦੋ ਜਿੰਦਾ ਕਈ ਨੁਕਸਾਨ ਹੋਵੇ ਹੱਕਲ ਮਾਰ ਗਿਆ ਦਈ ਅਰਮਾਨ ਅੱਜ ਮਦੀਨਾ ਹੋਵੇ ਆ ਅੰਮਾ ਤੇਰੇ ਟੁਰਨ ਦੇ ਮੁੱਲ ਪੈ ਮੰਜਣਾ ਰੋਵਾਂ ਨਾਲੇ ਔਖਤ ਸੌਖਾ ਕਫਨ ਮੁਕੰਮਲ ਹੋਇਆ ਕਫਨ ਦਬਾ ਜਿਹੜੇ ਵੇਲੇ ਮਈਆ ਤਿਆਰ ਹੋ ਜਾਵੇ ਕਿਹੜੀ ਸ਼ੈ ਦੀ ਜ਼ਰੂਰਤ ਆਉਂਦੀ ਏ ਬੋਲੋ ਚਾਰ ਪਾਈ ਦੀ ਜ਼ਰੂਰਤ ਆਉਂਦੀ ਏ ਜਡਾਲੀਆ ਦਾ ਮਈਆ ਤਿਆਰ ਹੋਇਆ ਮੇਰੇ ਤੇ ਕਰੋ ਸਵਾਲ ਕਹਿ ਕਹਿ ਚਾਇਆ ਮੈਨੂੰ ਮਿੰਬਰ ਦੀ ਕਸਮੇ ਮਈਆ ਦਾ ਪਹਿਲਾ ਬਾਵਾ ਬਿਸਮਿਲਾ ਪੜ ਕੇ ਮੇਰੇ ਚੌਥੇ ਇਮਾਮ ਚਾਇਆ ਬਈਆ ਡਾਡੂ ਜਾ ਪਾਵਾ ਮੇਰੇ ਪੰਜਵੇਂ ਇਮਾਮ ਚਾਇਆ ਭਾਵੇਂ ਜੋ ਫਿਜ਼ਾ ਬੁੱਲੀ ਆਈ ਔਖੇ ਪਾਵੇ ਤਲੀਆਂ ਤੇ ਚਾਏ ਹੱਕਲ ਮਾਰ ਗਿਆ ਦੀ ਅੱਜ ਵਤਨ ਤੇ ਮਰੇ ਹਾ ਭਲਾ ਵੀ ਅਲੀ ਦੀਆਂ ਧੀਆਂ ਰਾਜ਼ੀਓ ਨੇ
کرو سوال آلی یاد لگدا یا کوئی نہ کنڈ پیچھے آواز آیا فضا دی گلے نہ دے میں محمد آ گیا وات آواز آیا فضا بہن پاوا چھڑ دے میں نہ چو چلی آ گیا تریجی او جی اکل آئیے او آ گیا جیندے کفن چ تیر چھگی رہی ہے چوتھی آ جی اکل آئی اکبر دی ماں دا میت ہل گئی ہے ہولے ہولے آواز آیا گیا ون والے امیر میں کر بلا غریبا کرو سوال اکبر دی ماں کہن ہل بولی یا کوئی نا میری ماں مرو رو کیا دن او کیوں نہیں آیا سونا موت میری ماں امل بنی دلال میں کیتا سبقا مومنین حضرات تشریف رکھو تھوڑی ہی دیر دے بعد پیر سید مشتاق حسین شاہ صاحب ذکر محمد والے محمد بیان کر سے اور ٹھیک چار تو پہنچتے ہی علامہ محمد سکلین عباس گلو صاحب ذکر محمد اور اہل بیت محمد بیان کر سے سید محمد حسین شاہ آپ بنگلہ یاسمین ذاکر اہل بیت سید عقیل محسن نقوی آف ڈیرہ غازی خان ذکر محمد والے محمد بیان کر سے ایک دو مجالس تا اعلان سن لو یکم مارچ 187 حاکم والا ذاکر اہل بیت حاجی غلام شبیر جوہر صاحب دا جلسہ یکم مارے 187 حاکم والے جس دے وچ پورے ملک دے نامور علماء کرام اور ذاکرین خطاب کرے سے سارے مومنہ دے کو اپیل ہے کہ ذکر پاکاں دا سن کے ثواب درین حاصل کرے آئے یکم مارچ 187 حاکم والے مجلس ادا ہو رہی ہے حاجی غلام شبیر جوہر صاحب کرا رہے ہیں جس دے وچ پورے ملک دے نامور علماء کرام اور ذاکرین خطاب کر سے مجلس آزاد ہو رہی اعلان سن لو سالانہ مجلس آزاد 20 نومبر بامقام